ਦਿਨ ਹਰ ਦੇ ਜਦਾਂ ਹੁੰਦਾ ਵਕਤ ਟਿਕਾਣੇ ਤੇ ਸਿਰ ਕਦਮੀ ਝੁਕਦੇ ਨ ਹਰ ਦੇ ਮਰਜੀ ਕੇ ਉਤਾਂ ਗਿਣਿਆ ਗੇਣ ਚ ਨਹੀਂ ਆਉਂਦੇ ਦਰਬਾਰੀ ਮੰਗਤੇ ਦਰ ਦੇ ਤੇ ਵੇਣ ਕੀਤਿਆਂ ਦੇ ਇਸ ਤੇ ਹੋ ਵੈਂਦੇ ਨ ਵਜਕਾਰੇ ਖੌਫ ਤੇ ਡਰ ਦੇ ਹਰੇ ਸਹਿਤ ਨਦੀਮ ਤਾਂ ਵੱਢ ਲੈਂਦੇ ਨ ਕੁੱਤੇ ਰੱਖੇ ਹੋਏ ਆਪਣੇ ਘਰ ਦੇ ਤੇ ਜਿਵੇਂ ਆਮ ਬੜੀ ਮਿਹਰਬਾਨੀ ਜਦਾਂ ਹੁੰਦਾ ਵਕਤ ਟਿਕਾਣੇ ਤੇ ਸਿਰ ਕਦਮੇ ਝੁਕਦੇ ਨ ਹਰ ਦੇ ਤੇ ਉਦਾਂ ਗਿਣਿਆ ਗੇਣ ਚ ਨਹੀਂ ਆਉਂਦੇ ਦਰਬਾਰੀ ਮੰਗਤੇ ਦਰ ਦੇ ਤੇ ਬਾਈਫਿਆਜ਼ ਵਿਣ ਕੀਤਿਆਂ ਦੇ ਇਸ ਤੇ ਹੋ ਵੈਂਦੇ ਨ ਵਜਕਾਰੇ ਖੌਫ ਤੇ ਡਰ ਦੇ ਹਰੇ ਸਹਿਤ ਨਦੀਮ ਤਾਂ ਵੱਢ ਲੈਂਦੇ ਨ ਕੁੱਤੇ ਰੱਖੇ ਹੋਏ ਆਪਣੇ ਘਰ ਦੇ ਤੇ ਜੈਨੂੰ ਦੇ ਕੇ ਪਰ ਪਿਆ ਉੱਡਣ ਸਿਖਾਇਆ ਏ ਪਰਵਾਸ ਦੱਸੇਂਦੇ ਨ ਮੈਨੂੰ ਜੈਨੂੰ ਦੇ ਕੇ ਪਰ ਪਿਆ ਬੜੀ ਮਿਹਰਬਾਨੀ ਪਰ ਪਿਆ ਉੱਡਣ ਸਿਖਾਇਆ ਏ ਪਰਵਾਸ ਦੱਸੇਂਦੇ ਨ ਮੈਨੂੰ ਬਾਈ ਫਿਆਸ ਕੇ ਮੇਰੇ ਦਿੱਤੇ ਤਖਤ ਦੀ ਆਫਰ ਤੇ ਕਸਾਜ ਸਮਝੇਂਦੇ ਨ ਮੈਨੂੰ ਤੇ ਦਿੱਤੇ ਕਿਉਂ ਪਏ ਹੱਥ ਕੰਮ ਜ਼ਰਫਾਂ ਤੇ ਅਰਮਾਨ ਮਰੇਂਦੇ ਨ ਮੈਨੂੰ ਜੋ ਕੁੱਤੇ ਪੱਲੇ ਹੋਏ ਮੇਰਿਆਂ ਟੁਕਰਾਂ ਤੇ ਅਫਸੋਸ ਵਡੇਂਦੇ ਮਸਲਾ ਜ਼ਿੰਦਗੀ ਦਾ ਗੱਤੇ ਨਾ ਪਿਆ ਫਰਕ ਪਰੀ ਤੇ ਕਿਉਂ ਜੋ ਸੁੱਚੇ ਮਜ਼ਹਬ ਦੇ ਸੁੱਚਿਆਂ ਫਰਜ਼ਾਂ ਦੀ ਹੁੰਦੀ ਵੰਡ ਨਹੀਂ ਨਿਮਕ ਪਲੀ ਤੇ ਚ ਗਈਰ ਨਿਮਾਜ਼ੀ ਮਰਵੈਂਦਾ ਕੁੱਤਾ ਵੇਖੇ ਜਦਣ ਮਸੀਹ ਤੇ ਜਰ ਬਾਈ ਫਿਆਜ਼ ਕੇ ਬੇਮਕਸਦ ਹੋ ਕੇ ਬੁੱਲ ਬਲ ਗਏ ਲਿਖੇ ਹੋਏ ਇਕਰਾਰ ਦੀ ਕਾਂ ਗਾਂ ਬੇਮਕਸਦ ਹੋ ਕੇ ਬੁੱਲ ਬਲ ਗਏ ਲਿਖੇ ਹੋਏ ਬੇਮਕਸਦ ਹੋ ਕੇ ਬੁੱਲ ਬਲ ਗਏ ਲਿਖੇ ਹੋਏ ਇਕਰਾਰ ਦੀ ਕਾਂ ਗਾਂ ਸਿੰਨੀ ਅੱਗ ਤੇ ਬਚ ਗਈ ਧੂੰ ਜੋਗੀ ਫਲਦਾਰ ਦਰਖਤ ਦੀ ਛਾਂਗਾ ਤੇ ਬਈਫਿਆਤ ਕਹਿੰਦੇ ਮਰ ਕੇ ਦੇਸ ਤੇ ਨਾ ਕੱਢਿਓ ਜਿੰਦੇ ਬਰਮ ਦਾ ਬਣਿਆ ਟਾਂਗਾ ਉਸੇ ਕਾਣ ਨਦੀ ਮਾ ਜਿੰਦਿਆਂ ਜੀ ਇਸੇ ਦੇਸ ਤੇ ਮੋਇਆ ਵਾਂਗਾ ਮਿਹਰਬਾਨੀ ਬਈਫਿਆਤ ਬੜੀ ਮਿਹਰਬਾਨੀ ਗੱਲ ਜਦੇ ਸੁਣਾ ਛੱਡੀ ਹੈ ਨਿਓ ਦੋੜਾ ਕੀ ਹੋਇਆ ਕਵਾਣਾ ਵੱਖੋ ਬਹੁਤ ਹੀ ਕੀਮਤੀ ਜਿਹਾ ਸ਼ੇਰ ਹੈ ਜੀ ਮੈਨੂੰ ਇਸ ਮੈਂ ਹਕੀਕਤ ਮੁਸ਼ਾਇਰੇ ਕੋ ਨਹੀਂ ਪੜਦਾ ਵੱਖੋ ਵੱਖ ਮੁੱਢੀਆਂ ਤੇ ਵੱਖ ਵੱਖ ਸ਼ਾਖਾਂ ਇੱਕ ਧਰਤੀਓਂ ਵਣ ਹਾਂ ਫੁੱਟੇ ਵੱਖੋ ਵੱਖ ਮੁੱਢੀਆਂ ਤੇ ਵੱਖ ਵੱਖ ਸ਼ਾਖਾਂ ਇੱਕੇ ਧਰਤੀਓਂ ਵਣ ਹਾਂ ਫੁੱਟੇ ਥੱਥੇ ਛਲੀਆਂ ਸੌ ਤਜਦੀਦੋ ਵੰਜਣੇ ਨੂੰ ਵਧੇ ਸ਼ਹਿਦ ਦੇ ਗਣ ਹਾਂ ਫੁੱਟੇ ਔਰ ਕਿਸੇ ਪੁੱਛਿਆ ਫੁੱਟਣ ਤਾਂ ਆਖ ਛੁੜੇ ਸਾਂ ਕਿਸੇ ਪੁੱਛਿਆ ਫੁੱਟਣ ਤਾਂ ਆਖ ਛੁੜੇ ਸਾਂ ਕਹਿ ਤਾਣੇ ਉਹ ਤਣ ਹਾਂ ਫੁੱਟੇ ਸਾਨੂੰ ਗਰਜ਼ਾਂ ਫੋੜ ਨਦੀਮ ਵਿਖਾਇਆ ਅਸੀਂ ਆਪ ਕਦਣ ਹਾਂ ਅਸੀਂ ਆਪ ਕਦਣ ਹਾਂ ਫੁੱਟੇ ਅਖੀਰ